हाँ जी, सत श्री अकाल जी ਸਾਰਿਆਂ ਨੂੰ। ਤੇ ਅੱਜ ਆਪਾਂ ਆਪਣਾ ਲੰਚ ਬਣਾ ਰਹੇ ਸੀਗੇ ਤੇ ਮੈਂ ਸੋਚਿਆ ਚਲੋ ਆਪਾਂ ਰੈਸਪੀ ਸ਼ੇਅਰ ਕਰਦੇ ਹਾਂ ਕਿ ਲੰਚ ਵਿੱਚ ਮੈਂ ਕਿਹੜੀ ਚੀਜ਼ ਅੱਜ ਕੁੱਕ ਕਰ ਰਿਹਾ ਤੇ ਤੁਹਾਨੂੰ ਵੀ ਪਤਾ ਲੱਗੇ ਕਿ ਕੀ ਨਿਊਟ੍ਰੀਸ਼ਨ ਆ ਜਾਂ ਕਿੱਦਾਂ ਤੁਸੀਂ ਈਜ਼ੀਲੀ ਆਪਣਾ ਲੰਚ ਕੁੱਕ ਕਰ ਸਕਦੇ ਆ। ਤੇ ਅੱਜ ਦੀ ਰੈਸਪੀ ਹੈ ਐਗ ਬੇਕਨ ਆਵਾਕਾਡੋ ਔਨ ਟੋਸਟ। ਤੇ ਚਲੋ ਆਪਾਂ ਸਟਾਰਟ ਕਰਦੇ ਆ ਆਪਣੀ ਕੁਕਿੰਗ। ਤੇ ਸਭ ਤੋਂ ਪਹਿਲੇ ਆਪਾਂ ਆਇਲ ਯੂਜ਼ ਕਰ ਰਹੇ ਹਾਂ ਪੈਨ ਵਿੱਚ। ਤੇ ਜਿਹੜਾ ਆਇਲ ਹੈ ਓਲੀਵ ਆਇਲ ਆ ਤੇ ਮੈਂ ਮੇਨਲੀ ਇਹੀ ਯੂਜ਼ ਕਰਦਾ ਓਲੀਵ ਆਇਲ। ਤੇ ਆਪਾਂ ਆਪਣਾ ਬੇਕਨ ਯੂਜ਼ ਕਰਿਆ ਆ। ਤੇ ਓਲੀਵ ਆਇਲ ਦੇ ਫਾਇਦੇ ਦੱਸਦੇ ਹਾਂ ਕਿ ਓਲੀਵ ਆਇਲ ਆ ਜਿਹੜਾ ਇਹਦੇ ਵਿੱਚ ਹੈਲਦੀ ਫੈਟਸ ਹੁੰਦੀ ਆ ਕਿ ਹੋਰ ਵੀ ਕੋਈ ਆਇਲ ਯੂਜ਼ ਕਰ ਸਕਦੇ ਆ ਨਾ ਕੁਕਿੰਗ ਵਾਸਤੇ, ਬਟ ਮੈਂ ਮੇਨਲੀ ਇਹੀ ਯੂਜ਼ ਕਰਦਾ ਹਾਂ ਕਿ ਇਹਦੇ ਵਿੱਚ ਪੋਲੀਸੈਚੂਰੇਟਡ ਫੈਟ ਆ, ਮੋਨੋਸੈਚੂਰੇਟਡ ਫੈਟ ਆ ਜਿਹੜੀ essential ਆ ਬੋਡੀ ਵਾਸਤੇ। ਤੇ ਆਪਾਂ ਟੋਸਟ ਆਹ ਵਾਲੇ ਯੂਜ਼ ਕਰੇ ਨੇ। ਟੋਸਟ 'ਚ ਵੀ ਨੀਅਰ ਅਬਾਊਟ 8 to 9 ਗ੍ਰਾਮਸ ਪ੍ਰੋਟੀਨ ਆ 2 ਸਲਾਈਸਿਸ 'ਚ। ਤੇ ਆਪਾਂ ਆਵਾਕਾਡੋ ਯੂਜ਼ ਕੀਤੀ ਆ। ਆਵਾਕਾਡੋ ਵੀ ਹੈਲਦੀ ਫੈਟ ਹੋ ਗਈ ਕਿ ਇੱਕ ਬਹੁਤ ਵਧੀਆ ਸੋਰਸ ਆ ਜੇ ਤੁਸੀਂ ਹੈਲਦੀ ਫੈਟ, ਕਿਉਂਕਿ ਫੈਟ ਵੀ ਉਨੀ ਜ਼ਰੂਰੀ ਜਿੰਨਾ ਤੁਹਾਡੀ ਬੋਡੀ ਲਈ ਪ੍ਰੋਟੀਨ ਜ਼ਰੂਰਤ ਆ ਉਨੀ ਜ਼ਰੂਰਤ ਤੁਹਾਨੂੰ ਫੈਟ ਦੀ ਵੀ ਹੈ। ਤੇ ਆਹ ਆਪਾਂ ਕੋਟੇਜ ਚੀਜ਼ ਯੂਜ਼ ਕੀਤਾ ਹੈ ਟੋਸਟ 'ਤੇ। ਤੇ ਕੋਟੇਜ ਚੀਜ਼ ਦੀ ਨਿਊਟ੍ਰੀਸ਼ਨ ਤੁਹਾਨੂੰ ਸ਼ੋਅ ਕਰੀ ਆ। ਇਹ 'ਚ ਨੀਅਰ ਅਬਾਊਟ 6 to 7 ਗ੍ਰਾਮ ਪ੍ਰੋਟੀਨ ਆ ਈਚ ਸਰਵਿੰਗ 'ਤੇ। ਜੇ ਤੁਸੀਂ 2 ਸਰਵਿੰਗਸ ਯੂਜ਼ ਕਰਦੀਆਂ ਤਾਂ ਓਬਵੀਅਸਲੀ ਇਹ ਹੋ ਜਾਏਗਾ ਆਪਣਾ ਨੀਅਰ ਅਬਾਊਟ 11 to 12 ਗ੍ਰਾਮ ਪ੍ਰੋਟੀਨ ਹੋ ਜਾਊਗਾ। ਤੇ ਆਪਾਂ 2 ਐਗਸ ਯੂਜ਼ ਕਰੇ ਨੇ ਤੇ ਆਪਾਂ ਐਗਸ ਨੂੰ ਫਰਾਈ ਕਰਾਂਗੇ ਵਾਲ ਸਾਡਾ ਬੇਕਨ ਰੈਡੀ ਹੋ ਰਿਹਾ ਹੈ ਕ੍ਰਿਸਪੀ ਨਾਈਸ। ਤੇ ਆਪਣੇ ਟੋਸਟ ਹੋ ਗਿਆ ਜੀ ਰੈਡੀ। ਤੇ ਆਪਾਂ ਆਵਾਕਾਡੋ ਸਪਰੈਡ ਕਰਾਂਗੇ ਆਪਣੀ ਟੋਸਟ 'ਤੇ। ਤੇ ਟੋਸਟ 'ਤੇ ਆਵਾਕਾਡੋ ਸਪਰੈਡ ਕਰਨ ਤੋਂ ਬਾਅਦ ਚੀਜ਼ ਕਰਾਂਗੇ ਸੇਮ ਜਿੱਦਾਂ ਆਵਾਕਾਡੋ ਸਪਰੈਡ ਕੀਤੀ ਆ ਉਵੇਂ ਹੀ ਤੁਸੀਂ ਚੀਜ਼ ਕਰੋਗੇ ਸਪਰੈਡ ਟੋਸਟ 'ਤੇ। ਮੈਂ ਅਪਰੋਕਸੀਮੇਟਲੀ 2 ਸਰਵਿੰਗਸ ਯੂਜ਼ ਕੀਤੀ ਹੈ ਚੀਜ਼ ਦੀਆਂ, ਜਿਹੜਾ ਕੋਟੇਜ ਚੀਜ਼ ਆ। ਲਓ ਜੀ ਆਪਣਾ ਬੇਕਨ ਹੋ ਗਿਆ ਹੈ ਰੈਡੀ ਨਾਈਸ ਐਂਡ ਕ੍ਰਿਸਪੀ। ਤੇ ਬੇਕਨ ਇੱਦਾਂ ਦੀ ਚੀਜ਼ ਆ ਕਿ ਤੁਸੀਂ ਇਹਨੂੰ ਐਵਰੀ ਡੇ ਨਹੀਂ ਖਾ ਸਕਦੇ ਕਿਉਂਕਿ ਇਹਦੇ ਵਿੱਚ ਵੀ ਇਹ ਵੀ ਹਾਈ ਇਨ ਫੈਟ ਐਂਡ ਸੋਡੀਅਮ ਹੁੰਦਾ ਆ। ਬਟ ਤੁਸੀਂ ਇਹਨੂੰ ਵੀਕ 'ਚ 2 ਵਾਰੀ ਖਾ ਸਕਦੇ ਆ ਨਾ, ਜਿੱਦਾਂ ਐਕਸੈਸਿਵ ਯੂਜ਼ ਨਾ ਕਰੋ ਇਸ ਚੀਜ਼ ਦਾ। ਤੇ ਆਪਾਂ ਟੇਬਲ ਸੋਲਟ ਨਹੀਂ ਯੂਜ਼ ਕਰਦੇ ਤੇ ਉਹਦੀ ਜਗ੍ਹਾ ਹਿਮਾਲਯਨ ਸੋਲਟ ਯੂਜ਼ ਕੀਤਾ ਤੇ ਆਹ ਲੈਮਨ ਪੈਪਰ ਯੂਜ਼ ਕਰੀਏ। ਤੇ ਆਪਣਾ ਲਓ ਜੀ ਆਪਣਾ ਲੰਚ ਹੋ ਗਿਆ ਰੈਡੀ। ਲੁੱਕ ਐਟ ਦਿਸ। ਜੇ ਆਪਾਂ ਇੱਥੇ ਨਿਊਟ੍ਰੀਸ਼ਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ 40 ਗ੍ਰਾਮ ਫੈਟ ਆ, 45 ਗ੍ਰਾਮ ਕਾਰਬਸ ਆ ਤੇ ਇਹ 'ਚ ਨੀਅਰ ਅਬਾਊਟ 56 ਗ੍ਰਾਮ ਪ੍ਰੋਟੀਨ ਆ ਕਿ ਤੁਹਾਨੂੰ ਮੈਂਸ਼ਨ ਕੀਤਾ ਸੀਗਾ ਕਿ ਹਾਈ ਪ੍ਰੋਟੀਨ ਡਾਈਟ ਹੈ। ਤੇ ਜਿਹੜਾ ਮੇਰਾ ਅੱਜ ਦਾ ਲੰਚ ਹੋ ਗਿਆ। ਥੈਂਕ ਯੂ ਫॉर ਵਾਚਿੰਗ।